ज्ञान दे दाता साहिब गुरु नानक पातशाह जी दे प्यार वालेओ, वाहिगुरु जी का खालसा, वाहिगुरु जी की फतेह। धन गुरु नानक पातशाह दे जीवन इतिहास नूं जिवें जिवें आपां वाचदे हाँ, समझदे हाँ, जानदे हाँ, तो उन्होंने निर्मोलक जीवन दे विच्चों सानू घड़े हुए जीवन की बहुत प्यारी प्यारी झलक जड़ी है वो मिलती है। जदों साखीकार इतिहास लिखते ने तो उन्हां निर्मोलक जड़ियाँ झलकावान ने उन्हां नूं साडे वर्गे सधारण बुद्धि दे जीवन दे मनां नूं समझाउण दी खातर साखियां बना के साढ़े तक पहुँचा के भला करते ने, परोपकार करते ने, ताकि असी वो लोग जिहड़े दुनिया के काम कारां विच, दुनिया के होर नेता प्रति दे विहारां विच दिन रात खचत रहिंदे हाँ, खास करके साढ़े वो बच्चे जिहड़े अनभोल हन, जिन्हां ने अजे बोधक विकास जिन्हां दा अजे होना है, जिन्हां दे सुभाव विच चंचलता जां संसार वाले पासे दी खिच बड़ी वड्डी हुंदी है, उन्हां दे मनां नूं इहो जे इतिहास दे पन्नियां दे राहीं जिंदगी दे उन्हां राहां ते तुरिया जा सके जिहड़ा राह सफल जीवन दा प्रतीक बनदा है। इतिहास दे पन्ने ते इक बड़ी प्यारी जी गाथा लिखी हुई मिलती है कि तलवंडी राय भोए विखे सत्संग दे प्रवाह चल रहे ने। गुरदेव दा टिकाणा काफ़ी लंबे समय तो इस मुबारक धरती उत्ते है। इहदी चर्चा इस इलाके विच दूर दराडे बहुत सुहावनी बड़ी गुणात्मक गुणां दे भरपूर रस वाली दुनिया दे लोकां दी जबान ते जा के वस गई है। चारे पासे गुरु नानक जी दी कीर्ति है, उन्हां दे गुणां दे सुभाव दी चर्चा है, उन्हां दी नेक करनी, उन्हां दे द्वारा बख्शिश कीते ज्ञान द्वारा लोकां दे मनां ते पैण वाले वड्डे प्रभावां दी चर्चा इस पूरे इलाके दे अंदर बड़ी प्रचलित है। तो बहुत दूरों दूरें वो जग्यासु बिरती दे लोग गुरु नानक जी दे कोल संग करन लई, संगत करन लई, ज्ञान दा रस लैण लई, ज्ञान दा उपदेश लैण लई, ज्ञान जिंदगी च धारण करन दे लई वाटां मारदे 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 चल के आउंदे हन। कई बार आपां अज भी देखदे हाँ कुछ दृश्य इहो जिहे हुंदे ने जिहड़े मनुखां दे अंदर इक हैरानी नूं वी जन्म दिंदे ने। उन्हां दृश्यां विच इक दृश्य इह वी हुंदा है जदों कोई बालपन दी अवस्था अंदर छोटा जिहा बच्चा किते धर्म दे खिते अंदर प्रवेश करके उत्थों दे प्रभाव नूं लैण दे लई बड़ा समर्पण भावना नाल भर जावे तां उह जिहड़ा छोटा जिहा बालक है उह लोक अख दी खिच दा कारण बन जांदा है। असीं आम करके देखदे हाँ कि वडेरी उम्र दा मनुख ही संसार दे दुख सुख नाल घोल घुलण दे आ, घुलदे आ, ठेडे खांदे आ, खांदे आ, इह ज्ञान दे रस्ते दा, विचार दे रस्ते दा पांधी बणदा सानू दिखाई देंदा है। पागां वाले घरां च बैठे हो, जिथे भी संसार विच वसदे हो, कदी अपने अपने मनां दे नाल अपने मनां दीआं गंढां खोल के आप फोलण दा यतन करना
ਤਾਂ ਇੱਕ ਗੱਲ ਆਪਣੇ ਸਾਰਿਆਂ ਦੇ ਸਾਹਮਣੇ ਸਾਡੇ ਆਪਣੇ ਜ਼ਿੰਦਗੀ ਦੇ ਤਜਰਬਿਆਂ ਵਿੱਚੋਂ ਵੀ ਆਲੇ ਦੁਆਲੇ ਦੇ ਤਜਰਬਿਆਂ ਵਿੱਚੋਂ ਵੀ ਇਹ ਸਾਹਮਣੇ ਆਏਗੀ ਕਿ ਦੁਨੀਆ ਦਾ ਬੰਦਾ ਬਹੁਤਾਤ ਉਹ ਹੈ ਜਿਹੜਾ ਗਰਜਾਂ ਦਾ ਮਾਰਿਆ ਹੋਇਆ ਧਰਮ ਉਪਦੇਸ਼ ਵਾਲੇ ਪਾਸੇ, ਧਰਮ ਗੁਰੂ ਵਾਲੇ ਪਾਸੇ, ਧਰਮ ਗਿਆਨ ਵੰਡਣ ਵਾਲੇ ਵਿਅਕਤੀ ਵਾਲੇ ਪਾਸੇ ਪ੍ਰਭਾਵਿਤ ਵੀ ਹੁੰਦਾ ਹੈ, ਖਿੱਚਿਆ ਵੀ ਜਾਂਦਾ ਹੈ, ਜਾਂ ਉਹਦੀ ਲੋੜ ਵੀ ਬਣਦੀ ਹੈ, ਜਾਂ ਆਪਾਂ ਇੰਝ ਵੀ ਕਹਿ ਸਕਦੇ ਹਾਂ ਕਿ ਉਹ ਬੰਦਾ ਕਿਸੇ ਆਪਣੀ ਮਜਬੂਰੀ ਦੇ ਕਾਰਨ ਹੁਣ ਉਹਦੇ ਕੋਲ ਸਹਾਰਾ ਕੋਈ ਨਹੀਂ ਰਹਿ ਗਿਆ ਅਤੇ ਉਹ ਇਸ ਤਰ੍ਹਾਂ ਦੇ ਥਾਵਾਂ ਦੀ, ਇਸ ਤਰ੍ਹਾਂ ਫਿਰ ਵਿਅਕਤੀਆਂ ਦੀ ਭਾਲ ਦੇ ਵਿੱਚ ਨਿਕਲਦਾ। ਇਹ ਅਸੀਂ ਸਹਿ ਸੁਭਾਅ ਜਦੋਂ ਸਮਾਜ ਦਾ ਚਿੰਤਨ ਕਰਦੇ ਹਾਂ ਜਾਂ ਸਮਾਜ ਦੇ ਵਰਤਾਰਿਆਂ ਨੂੰ ਥੋੜ੍ਹਾ ਜਿਹਾ ਆਪਣੇ ਰਾਹੀਂ ਵੇਖਣ ਦਾ ਯਤਨ ਕਰਦੇ ਹਾਂ ਅਤੇ ਭਾਗਾਂ ਵਾਲਿਓ ਇੱਥਾਂ ਦੇ ਵਰਤਾਰੇ ਆਪਾਂ ਸਾਰਿਆਂ ਦੇ ਨੇੜੇ ਤੇੜੇ ਸਾਨੂੰ ਵਾਪਰਦੇ ਦਿਖਾਈ ਦੇਣਗੇ। ਇਹਦੀ ਚਰਚਾ ਜਦੋਂ ਕਦੇ ਆਮ ਜਗਿਆਸੂ ਬੈਠਦੇ ਨੇ ਤਾਂ ਆਪਣੇ ਆਪਣੇ ਅਨੁਭਵਾਂ ਵਿੱਚੋਂ, ਆਪਣੇ ਆਪਣੇ ਨੇੜੇ ਦੀਆਂ ਘਟੀਆਂ ਘਟਨਾਵਾਂ ਦੇ ਵਿੱਚੋਂ ਕਰਨ ਦਾ ਯਤਨ ਕਰਦੇ ਨੇ। ਅਤੇ ਇੱਥੇ ਰਾਏਪੁਰ ਦੀ ਤਲਵੰਡੀ ਦੇ ਉਸ ਦ੍ਰਿਸ਼ ਨੂੰ ਜਦੋਂ ਦੇਖੀਦਾ, ਇਤਿਹਾਸ ਨੂੰ ਜਦੋਂ ਪੜ੍ਹੀਦਾ, ਅਤੇ ਉੱਥੇ ਇੱਕ ਬੜੀ ਪਿਆਰੀ ਜਿਹੀ ਗਾਥਾ ਲਿਖੀ ਮਿਲਦੀ ਹੈ ਕਿ ਇੱਕ ਛੋਟੀ ਜਿਹੀ ਉਮਰ ਦਾ ਬੱਚਾ ਜਿਹਦੀ ਉਮਰ 8-9 ਸਾਲ ਦੀ ਹੋਏਗੀ, ਬੜੇ ਨੇਮ ਦੇ ਨਾਲ ਕੁਝ ਦਿਨਾਂ ਤੋਂ ਸੰਗਤ ਕਰਨ ਵਾਸਤੇ ਆ ਰਹੇ ਹੈ। ਭਾਈ ਮਰਦਾਨਾ ਜੀ ਗੁਰਦੇਵ ਦੇ ਪਿਆਰ ਵਾਲੇ ਰਬਾਬ ਵਜਾਉਂਦੇ ਨੇ, ਗੁਰੂ ਨਾਨਕ ਜੀ ਆਪਣੇ ਰੱਬ ਦੇ ਬਖਸ਼ਿਸ਼ ਕੀਤੇ ਕੰਠ ਵਿੱਚੋਂ ਖੁਦਾਈ ਬੋਲ ਕੀਰਤਨ ਦੇ ਰੂਪ ਦੇ ਅੰਦਰ ਉਹਨਾਂ ਦੀ ਰਸਨਾ ਤੋਂ ਸੰਸਾਰ ਦੇ ਕੰਨਾਂ 'ਚ ਪੈਂਦੇ ਨੇ। ਉਹ ਕਿਤਨਾ ਦਾ ਦ੍ਰਿਸ਼ ਹੋਏਗਾ, ਮੇਰੇ ਵਰਗਾ ਮੂਰਖ ਤੇ ਕੇਵਲ ਗੱਲ ਕਰਕੇ ਅੱਗੇ ਨਿਕਲ ਜਾਏਗਾ, ਪਰ ਉਹ ਜਿਨ੍ਹਾਂ ਨੇ ਮਾਣਿਆ ਹੋਏਗਾ, ਜਿਨ੍ਹਾਂ ਨੇ ਉਸਨੂੰ ਦੀਦਿਆਂ ਨਾਲ ਦੇਖਿਆ ਹੋਏਗਾ, ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇ ਕੰਠ 'ਚੋਂ ਨਿਕਲੇ ਅਲਾਈ ਬੋਲਾਂ ਨੂੰ ਕੰਨਾਂ ਨਾਲ ਸੁਣਿਆ ਹੋਵੇਗਾ, ਭਾਗਾਂ ਵਾਲਿਓ ਕਦੇ ਉਹਨਾਂ ਦੀਆਂ ਸੁਰਤਾਂ ਨੂੰ ਪੁੱਛ ਕੇ ਦੇਖੀਏ, ਜਾਂ ਕਿਤੇ ਸੁਰਤ ਕਰਕੇ ਆਪਾਂ ਵੀ ਉਸ ਸਭਾ ਦਾ ਹਿੱਸਾ ਬਣ ਕੇ ਆਪਣੇ ਅੰਦਰੋਂ ਤੁਰ ਅੰਦਰੋਂ ਉੱਥੇ ਕਦੇ ਮਹਿਸੂਸ ਕਰੀਏ ਬੈਠਿਆ ਹੋਇਆ ਉਸ ਦ੍ਰਿਸ਼ ਨੂੰ, ਅਤੇ ਸ਼ਾਇਦ ਕਿਤੇ ਸੁੱਤੀਆਂ ਸੁਰਤਾਂ ਅੰਗੜਾਈ ਲੈ ਜਾਣ, ਕਿਤੇ ਸੁੱਤੇ ਮਨ ਜਾਗਣ ਵਾਲੇ ਪਾਸੇ ਤੁਰ ਪੈਣ, ਅਤੇ ਪੱਥਰ ਹੋਈਆਂ ਅੱਖਾਂ 'ਚੋਂ ਕੋਈ ਪਿਆਰ ਦਾ ਹੰਝੂ, ਕਿਤੇ ਗੁਰੂ ਨਾਨਕ ਦੇ ਪਿਆਰ ਦੀ ਧਾਰਾ ਬਣ ਕੇ ਵਗ ਜਾਏ, ਅਤੇ ਅਸੀਂ ਕਦੇ ਉਹ ਘਟੇ ਹੋਏ ਉਸ ਵਕਤ ਦੇ ਕੌਤਕਾਂ ਨੂੰ ਅੱਜ ਦੇ ਇਸ ਵਰਤਮਾਨ ਦੇ ਵਿੱਚ ਵੀ ਆਪਣੇ ਅਨੁਭਵ ਵਿੱਚੋਂ ਟੱਕ ਸਕਦੇ ਹਾਂ। ਭਾਗਾਂ ਵਾਲਿਓ, ਸੱਚ ਇਹ ਵੀ ਹੈ ਕਿ ਆਪਾਂ ਸੁਣ ਨਹੀਂ ਸਕਦੇ। ਉਹ ਸਾਰਾ ਕੁਝ ਇੱਕ ਬੜਾ ਅਜੀਬ ਵਰਤਾਰਾ ਹੈ, ਇਹ ਗੁਰੂ ਬਖਸ਼ਿਸ਼ ਦਾ, ਰੱਬੀ ਨਜ਼ਰ ਦਾ, ਇਹ ਸਾਰਾ ਕੁਝ ਉਹ ਉਹਦੇ ਵਿੱਚੋਂ ਵਰਸਦਾ ਹੈ, ਉਹਦੇ ਵਿੱਚੋਂ ਅੱਜ ਕਿਤੇ ਜਗਿਆਸੂਆਂ ਦੀ ਜ਼ਿੰਦਗੀ ਅੰਦਰ ਘਟਦਾ ਹੈ। ਅੱਜ ਜਗਿਆਸੂ ਸੱਚ ਉਸ ਦੌਰ ਵਿੱਚ ਪਹੁੰਚ ਕੇ ਸੁਰਤ ਕਰਕੇ ਉਸ ਸਾਰੇ ਸਤਸੰਗ ਨੂੰ ਮਾਣਦੇ ਨੇ। ਇਹ ਛੋਟਾ ਜਿਹਾ ਬਾਲਕ, ਭਾਗਾਂ ਵਾਲਾ ਬੱਚਾ, ਖੁਸ਼ ਨਸੀਬ ਬੱਚਾ, ਘਰੋਂ ਚੱਲਦਾ ਹੈ, ਰਾਤ ਦੇ ਅੰਧੇਰੇ ਵਿੱਚ ਚੱਲਦਾ ਹੈ, ਬਿਨਾਂ ਅੰਧੇਰੇ ਦੇ ਡਰ ਦੀ ਪਰਵਾਹ ਕੀਤਿਆਂ, ਬਿਨਾਂ ਕਿਸੇ ਹੋਰ ਭੈ ਨੂੰ ਮਨ ਵਿੱਚ ਵਸਾਇਆ, ਇਹ ਨੇਮ ਨਾਲ ਚੱਲਦਾ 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 ਇਹ ਸਤਸੰਗ ਦਾ ਹਿੱਸਾ ਬਣ ਜਾਂਦਾ ਹੈ। ਇਹ ਆਪਣੇ ਆਪੇ ਦੇ ਵਿੱਚ ਇੱਕ ਬੜਾ ਬਖਸ਼ਿਸ਼ ਭਰਿਆ ਛਿੰਨ ਹੁੰਦਾ ਹੈ, ਜਿਹਦਾ ਵਿਆਖਿਆ ਸ਼ਾਇਦ ਅਸੀਂ ਸ਼ਬਦਾਂ ਰਾਹੀਂ
ਅੱਖਰਾਂ ਵਿੱਚ ਬੋਲ ਕੇ ਨਾ ਕਰ ਸਕੀਏ। ਇਹ ਤਾਂ ਜਿਨ੍ਹਾਂ ਦੀ ਜ਼ਿੰਦਗੀ 'ਚ ਸੱਚਮੁੱਚ ਵਾਪਰਦਾ ਹੈ ਉਹਨਾਂ ਦੀ ਅਵਸਥਾ ਦਾ ਉਹ ਇੱਕ ਬੜਾ ਰਸਦਾਇਕ ਭੇਦ ਹੈ ਜਿਹੜਾ ਉਹਨਾਂ ਨੂੰ ਪਤਾ ਹੈ, ਉਹੀਓ ਮੰਨਦੇ ਨੇ, ਉਹੀਓ ਜਾਣਦੇ ਨੇ। ਆਪਾਂ ਤਾਂ ਸੰਸਾਰਕ ਬਿਰਤੀ ਦੇ ਲੋਕ ਠਹਿਰੇ, ਪਰ ਆਪਾਂ ਜਦੋਂ ਹੁਣ ਇਤਿਹਾਸ ਦੀ ਗੱਲ ਕਰ ਰਹੇ ਹਾਂ, ਇਤਿਹਾਸ ਵਿੱਚੋਂ ਸਾਖੀ ਨੂੰ ਦੇਖ ਰਹੇ ਹਾਂ, ਤਾਂ ਕੁਝ ਨਾ ਕੁਝ ਸਾਡੇ ਪੱਲੇ ਵੀ ਜ਼ਰੂਰ ਪਵੇਗਾ। ਸੋ ਆਪਾਂ ਜਿਹੜੀ ਸਾਖੀ ਇਤਿਹਾਸ ਨੇ ਸਾਡੇ ਨਾਲ ਸਾਂਝੀ ਕਰਨੀ ਹੈ, ਕਰ ਰਿਹਾ ਹੈ, ਉਹਦੇ ਅਗਲੇ ਹਿੱਸੇ ਨੂੰ ਆਪਾਂ ਸਭ ਜਗਿਆਸੂ ਬਿਰਤੀ ਵਿੱਚ ਅੱਗੇ ਵੱਧ ਕੇ ਵੇਖਾਂਗੇ। ਇਹ ਬੱਚਾ ਕੌਣ ਹੈ ਜਿਹੜਾ ਅੰਧੇਰੇ ਵਿੱਚ ਆ ਜਾਂਦਾ, ਜਿਹੜਾ ਮੌਸਮ ਦੀ ਪਰਵਾਹ ਨਹੀਂ ਕਰਦਾ, ਜਿਹੜਾ ਆ ਕੇ ਕੀਰਤਨ ਦਾ ਰਸੀਆ ਬਣ ਕੇ ਬਹਿ ਜਾਂਦਾ। ਆਓ ਸ਼ੈਨ ਇਸ ਗਾਥਾ 'ਚੋਂ ਕਿਤੇ ਸਾਡੇ ਵੀ ਬੱਚੇ ਇਸ ਅਵਸਥਾ ਦੇ ਵਾਰਸ ਬਣ ਜਾਣ। ਗੁਰੂ ਨਾਨਕ ਦੇ ਦਰ ਉੱਤੇ ਆਉਣਾ ਇਹਨਾਂ ਦੀਆਂ ਰੂਹਾਂ ਦਾ ਸ਼ੌਕ ਬਣ ਜਾਏ। ਇਸ ਪਾਸੇ ਨੂੰ ਆਪਾਂ ਅੱਗੇ ਚੱਲਾਂਗੇ। ਇੰਨੀ ਕੁ ਸੇਵਾ ਭਾਗਾਂ ਵਾਲਿਓ, ਆਪ ਨੇ ਝੋਲੀ 'ਚ ਪਵਾ ਲੈਣੀ ਅਤੇ ਭੁੱਲਾਂ ਦੀ ਮਾਫੀ ਦੇਣੀ। ਅਦਬ ਨਾਲ ਸਾਰੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ।